ਤੇ ਮੁੰਡਿਓ ਕਿੱਦਾਂ ਸੱਚ ਇਹ ਆਪਣਾ ਫਸਟ ਵਲੌਗ ਆਪਣੇ ਨਿਊ ਵਲੌਗਿੰਗ ਚੈਨਲ ਤੇ ਆਪਣਾ ਵਲੌਗ ਹੈਗਾ ਤੱਕ ਦੇਖੋ ਬਹੁਤ ਵਧੀਆ ਵਲੌਗ ਹੋਊਗਾ ਤੇ ਆਪਣੇ ਵਲੌਗਸ ਬਹੁਤ ਵਧੀਆ ਆਉਂਦੇ ਰਹਿਣਗੇ ਇਸ ਚੈਨਲ ਤੇ ਸਾਰਿਆਂ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਲਾਈਕ ਕਰ ਦਿਓ। ਕਹਿੰਦਾ ਮੁੰਡਾ ਡਿੱਗਣ ਦੀਆਂ ਪੂਰੀਆਂ ਸਲਾਹਾਂ ਬਣਾਈ ਬੈਠਾ ਹੈ ਨਵੀਂ ਸਾਈਕਲ ਲਈ ਮੁੰਡੇ ਨੇ ਇੱਥੇ ਬ੍ਰੇਕ ਲਾਈ। ਓ ਮਾਈ ਗੋਡ ਹੈਵੀ ਡਿਊਟੀ ਸਾਈਕਲ ਲਿਆ ਮੁੰਡੇ ਕਿਵੇਂ ਲੱਗ ਰਿਹਾ ਤੈਨੂੰ ਲੈ ਦੱਸ ਦੇ ਵਧੀਆ ਲੱਗ ਰਿਹਾ ਬਹੁਤ ਵਧੀਆ। ਆ ਟੀਮ ਚੈੱਕ ਕਰੋ ਆਪਣੀ ਤੇ ਇਹ ਸਾਈਕਲ ਮੁੰਡੇ ਨੇ ਪਹਿਲਾਂ ਲਿਆ ਸੀਗਾ ਜਿਹਨੂੰ ਸਾਲ ਹੋ ਚੱਲਿਆ। ਚਲੋ ਚੰਗਾ ਮੁੰਡਿਓ ਫਿਰ ਕੱਲ ਅਗਲੇ ਵਲੌਗ ਯਾਨੀ ਨੈਕਸਟ ਕਲਿੱਪਾਂ 'ਚ ਤੁਹਾਨੂੰ ਮਿਲਦੇ ਹਾਂ ਤੇ Two hours later. ਇਹਦੇ ਮੁੰਡੇ ਆ ਦੁਕਾਨ ਇਹ ਵੇਖ ਕੇ ਲਲਚਾਇਆ ਖੜਾ ਵੀ ਮੈਂ ਸਾਰਾ ਕੁਝ ਹੀ ਦਵਾ ਲਵਾਂ। ਕਹਿੰਦੇ ਯੂ ਫਿੱਟ ਹੋ ਰਹੀ ਆ ਤੇ ਕਹਿੰਦੇ ਹੁੱਡ ਲੱਗਣ ਲੱਗੀ ਆ। ਤੁਸੀਂ ਕਰੋ ਇੰਜੋਏ ਟਾਈਮ ਲੈਪਸ। ਕਹਿੰਦੇ ਫਾਈਬਰ ਲਾ ਕੇ ਡਨ ਹੋ ਚੁੱਕੀ ਆ। ਮਿਊਜ਼ਿਕ ਸਿਸਟਮ ਵਾਸਤੇ ਪੱਤੀ ਲੈ ਲਈ ਹੈ। ਮਿਊਜ਼ਿਕ ਸਿਸਟਮ ਬਾਰੇ ਲੱਗ ਰਿਹਾ ਜਗਾੜਮੈਂਟ ਤੇ ਇੱਧਰ ਚੋਬਰ ਨੂੰ ਕਹਿੰਦੇ ਚਾਹ ਲੱਗ ਚੁੱਕੀ ਕਹਿੰਦੇ ਮੈਂ ਕਹਿੰਦਾ ਜੂਸ ਵੀ ਨਾ। ਮੁੰਡਾ ਬੈਠਾ ਬੈਠਾ ਬੋਰ ਹੋ ਗਿਆ ਕਿਉਂਕਿ ਡੈਕ ਲੱਗਣ ਵਾਸਤੇ ਜੇ ਪੱਤੀ ਲੱਗ ਨਹੀਂ ਰਹੀ ਕੰਮ ਚੱਲ ਰਿਹਾ ਉਹ ਡੈਕ ਪਿਆ। ਹਾਂਜੀ ਤੇ ਮੁੰਡਿਓ ਆਪਣੀ ਛਤਰੀ ਮਿਊਜ਼ਿਕ ਸਿਸਟਮ ਤੇ ਲਾਈਟਾਂ ਲੱਗ ਕੇ ਤਿਆਰ ਹੋ ਗਈਆਂ ਨੇ। ਇਹ ਆਪਾਂ ਸਾਰਾ ਕੰਮ ਕਰਵਾਇਆ ਸਾਡੇ ਨੇੜੇ ਦੇ ਸ਼ਹਿਰ ਜਲਾਲਾਬਾਦ ਤੋਂ। ਉੱਥੇ ਵੀਰ ਖੰਨਾ ਫਾਈਬਰ ਵਰਕਸ ਉਹਨਾਂ ਕੋਲ ਕਰਵਾਇਆ ਕੰਮ ਸਾਰਾ ਤੇ ਹੁਣੇ ਤੁਹਾਨੂੰ ਸਾਰੇ ਕੰਮ ਦੀ ਡਿਟੇਲ ਦਿੰਦੇ ਹਾਂ ਤੇ ਨਾਲੇ ਦੱਸਦੇ ਹਾਂ ਵੀ ਕਿਹੜੀ ਚੀਜ਼ ਦਾ ਕਿੰਨਾ ਪ੍ਰਾਈਸ ਆ। ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਬਾਰ ਲਾਈਟ ਮੂਹਰੇ ਲੱਗੀ ਹੈ। ਇਹ 31 ਇੰਚ ਇਸ ਦੀ ਮਤਲਬ ਰਾਤ ਨੂੰ ਚਾਨਣ ਬਹੁਤ ਵਧੀਆ ਕਰਦੀ ਹੈ ਤੇ ਇਸ ਦਾ ਪ੍ਰਾਈਸ ਸੀਗਾ 1200 ਰੁਪਏ। ਉਸ ਤੋਂ ਪਿੱਛੇ ਲਾਈਟਸ ਲਗਾਈਆਂ ਸੀਗੀਆਂ 2 ਇਹਨਾਂ ਦਾ ਵੀ ਚਾਨਣ ਬਹੁਤ ਵਧੀਆ। ਪਹਿਲੀ ਵਨ ਵੇਲੇ ਜਾਂ ਟਰੋਲੀ 'ਤੇ ਵੀ ਵਧੀਆ ਇਹ ਕੰਮ ਕਰਦੀਆਂ। ਇਹਨਾਂ ਦਾ ਪ੍ਰਾਈਸ ਆ 250 ਯਾਨੀ 500 ਦੀ ਇਹ ਦੋਨੋਂ ਲੱਗੀਆਂ ਵਾ। ਤੇ ਉਸ ਤੋਂ ਬਾਅਦ ਆਪਣਾ ਦੂਜਾ ਛਤਰੀ ਜਿਹੜੀ ਆਪਣੀ ਉਹ ਆ ਮਤਲਬ ਕਿ ਹਾਲੈਂਡ ਵਾਲੀ ਸਿੰਪਲ ਛਤਰੀ ਪਰ ਇਹਨੂੰ ਪੇਂਟ ਦੂਜਾ ਕੀਤਾ ਗਿਆ ਆ ਤੇ ਇਹਦਾ ਪ੍ਰਾਈਸ ਆ 12000 ਰੁਪਏ ਪਰ ਆਪਾਂ ਨੂੰ ਥੋੜ੍ਹਾ ਬਹੁਤ ਉੱਪਰ ਥੱਲੇ ਕਰ ਲਿਆ ਸੀ ਵੀਰ ਨੇ। ਤੇ ਵੈਸੇ ਮਿਊਜ਼ਿਕ ਸਿਸਟਮ ਤਾਂ ਆਪਣਾ ਨਾਰਮਲ ਸੀ ਆਪਣੇ ਡੈਕ ਨੂੰ ਹੀ ਪੇਟੀ 'ਚ ਫਿੱਟ ਕੀਤਾ ਸੀ।